ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ से सहसा गयो शरण गही हर राए मन चिंदे फल पाया नानक हर गुण गा मन चिंदे ਨਾਨਕ ਹਰ ਜਿਸ ਤੋਂ ਆਵੇ
ਚਿੱਤ ਤੇ ਸੁਣੋ ਸਦਾ ਸੁਖ ਤੇ ਸੁਣੋ ਸਦਾ ਸੁਖ ਜਿਸ ਤੋਂ ਆਵੇ ਚਿੱਤ ਤਿਸ ਨੂੰ ਸਦਾ ਸੁਖ ਤਿਸ ਨੂੰ ਸਦਾ ਸੁਖ ਜਿਸ ਤੋਂ ਸਦਾ ਸੁਖ ਜਿਸ ਨੂੰ ਸਦਾ ਸੁਖ ਜਿਸ ਨੂੰ ਆਵੇ ਚਿੱਤ ਜਿਸ ਨੂੰ ਸਦਾ ਸੁਖ ਸੁਖ ਜਿਸ ਤੂੰ ਆਵੇ ਚਿੱਤ ਤਿਸ ਨੂੰ ਸਦਾ ਸੁਖ ਤਿਸ ਨੂੰ ਸਦਾ ਸੁਖ ਜਿਸ ਤੂੰ ਆਵੇ ਚੇਤ ਤਿਸ ਜਮ ਨਾਹੀ ਦੁੱਖ ਜਿਸ ਤੂੰ ਆਵੇ ਚੇਤ ਤਿਸ ਜਮ ਨਾਹੀ ਦੁੱਖ ਤਿਸ ਜਮ ਨਾਹੀ ਦੁੱਖ ਤਿਸ ਜਮ ਨਾਹੀ ਦੁੱਖ
जिस तू आवे चेत तिस के काड़िया जिस दा करता मित्र सब काज सवारिया जिसका करता मित्र सब काज सवारिया सब काज सवारिया सब काज सवार जिस तू आवे चेत सो परवार जान जिस तू आवे चेत बहुता तिस तन जिस तू आवे जिस तू आवे चित जिस तू आवे चित
ਵਾਹਿਗੁਰੂ ਬਹੁਤਾ ਇਸ ਤਨ ਜਿਸ ਤੂੰ ਆਵੇ ਚਿੱਤ ਵਾਹਿਗੁਰੂ ਸਦਾ
ਜਿਸਨੂੰ ਸਦਾ ਸੁਖ ਵਸਿਆ ਮੇਰਾ ਸੁਆਮੀ ਤਿਸ ਨੂੰ ਕਿਉਂ ਅੰਦੇਸ਼ਾ ਕਿਸੇ ਗੱਲਾਂ ਦਾ ਲੋੜੀ ਹੈ। ਚਿੱਤ ਵਿੱਚ ਮਾਲਕ ਵਸ ਜਾਏ ਫਿਰ ਕੋਈ ਫਿਕਰ ਨਹੀਂ, ਫਿਰ ਤਾਂ ਸਭ ਅੰਦੇਸ਼ੇ ਮਿਟ ਗਏ। ਰੱਬ ਦਾ ਫਕੀਰ ਕੌਣ ਹੈ ਜਿਹੜਾ ਬੇਫਿਕਰ ਹੋ ਜਾਏ? ਤੇ ਰੱਬ ਦੀ ਫਕੀਰੀ ਕੀ ਹੈ? ਸ਼ਬਦ ਦੀ ਕਮਾਈ ਕਰਦਿਆਂ ਜਿਉਂਦਿਆਂ ਮੈਂ ਅਤੇ ਮੇਰੀ ਮਿਟ ਜਾਏ, ਇਹ ਹੈ ਰੱਬ ਦੀ ਫਕੀਰੀ। ਤਾਂ ਬੇਫਿਕਰ ਹੋ ਗਏ। ਅੱਜ ਹਰ ਮਨੁੱਖ ਵਰਡ ਹੈ, ਕਿਸੇ ਦੇ ਘਰ ਔਲਾਦ ਨਹੀਂ ਹੁੰਦੀ, ਚਿੰਤਾ ਦਾ ਵਿਸ਼ਾ ਹੈ। ਕਿਸੇ ਦੀ ਔਲਾਦ ਕਹਿਣੇ ਤੋਂ ਬਾਹਰ ਹੋ ਗਈ, ਬੱਚੇ ਨਸ਼ੇ ਕਰ ਰਹੇ ਨੇ, ਪਤਤ ਹੋ ਰਹੇ ਨੇ, ਮਾਪਿਆਂ ਲਈ ਬੜੀ ਵੱਡੀ ਟੈਨਸ਼ਨ ਹੈ। ਕਿਸੇ ਦੀ ਆਰਥਿਕ ਤੰਗੀ ਹੈ, ਕਿਸੇ ਨੂੰ ਸਰੀਰਕ ਰੋਗ ਹੈ, ਕਿਸੇ ਨੂੰ ਮਾਨਸਿਕ ਕਲੇਸ਼ ਹੈ। ਚਿੰਤਤ ਹੀ ਦੀਸੈ ਸਭ ਕੋਏ। ਪੰਥ ਰਤਨ ਭਾਈ ਸਾਹਿਬ ਭਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲੇ ਬਚਨ ਕਰਦੇ ਸੀ,
चिंता ना करो, चेता करना शुरू कर दो। तुहाडी चिंता मर जाएगी, तुहाडे अंदर केवल चेता रह जाएगा। असी चिंता करनी शुरू कर देंगे ना, चिखा बन जाएगी। चेते एक तही सुख होए, जदों एक नूं चेते करोगे दुख चले जाएंगे। दुख का चिंता का कलेश का एक ही कारण धन गुरु ग्रंथ साहिब की बाणी दसिया, दुख तदे जा विसर जावे, सबे दुख संताप जा तुदों भुलिए, जै तन बाणी विसर जाए जो पक्का रोगी विल लाए। जिसनू नित नेम भुल जाए, अमृत वेला खुंझ जाए, दुख आणगे कलेश आणगे आणगे। ते जिन्हें चेते भी चले गए, तुसी रसना नाल बस एक काम करना शुरू कर दिओ, मन की शांति मिलेगी, आत्मक अडोलता का सुख मिलेगा, अंदर का खेड़ा मिलेगा, कंप्लीट दुख तुहाडे जीवन विचों पलायन कर जाणगे। काम सारिया ने कोई करना। रसना गुण गोपाल निध गायन, इस जबान नाल मालक दे गुण गाने शुरू कर दिओ। बस शांत सहज रहस मन उपजो, सगले दुख पलायन। उत्थे तां सुख सहज विश्राम है। कथा कीर्तन हर अत कना, कीर्तन दे नाल किते विचार भी हो जाए, सुख सहज विश्राम, उत्थे तां सुखां दा वास है। आत्मक अडोलता दे विच टिकाणा मिल जाएगा। धन गुरु नानक साहिब बचपन च उदास ने, किसी नाल गल नहीं कर रहे, ना कुछ खा पी रहे ने। सन्मान योग मां तृप्ता जी ने सियाने वैद नूं बुलाया, बेटा नानक नूं कुछ होया, बोल नहीं रहा। ते हुण नबज ते हथ रख के देख रहा, रोग कित्थे है। बाल अवस्था विच धन गुरु नानक साहिब वैद नूं पुछदे ने, की लभ रहे? कहण लगे, सीटक रोग लभ रहे हैं। कहिंदे, तैनूं पता किन्ने क रोग हुंदे ने? चार प्रकार के दुख ने। धन गुरु नानक साहिब बचपन च कह रहे ने वैद नूं, दुख विछोड़ा एक दुख भूख, एक दुख शकट वार जमदूत, एक दुख रोग लगे तन ताए, वैद ना भोले दारू लाए आखो वाहेगुरु। चार प्रकार के दुख मनने, एक विछोड़े का दुख है, एक भुख का दुख है, तकड़े जमदूतों का दुख है, तो चौथा शरीरक दुख है। एक शब्द है विछड़ना, एक है विसरना। पंथ रतन भाई साहब भाई सुरेश सिंह जी खालसा खन्ने वाले समझाते, असीं किरत कर्म करके विछड़े हाँ, जे विसरे ना फिर मिलाप हो सकता है, तो विसरना ही बहुत वड्डा दुख। जे की विसरे दुख बहुता लागै, दुख लागै तू विसर ना ही। धन गुरु नानक साहिब वैद नूं कहिंदे, दसां फिर विछोड़े दे दुख का इलाज की है? मैनूं विछोड़े का दुख है। विछड़िया गुर मेल सी, हर रस नाम पिया राखो वाहेगुरु। जां को मुश्किल अत बने, टोई कोई ना दे, ऐसे हालात बन जान। लागू होए दुश्मना, साग भी भज खले, सबो भजै आसरा, चुकै सब इसराओ, कोई साथ ना दे, कोई रिश्तेदार, सब मुंह मोड़ देन। ऐसे हालत में चित आवै उस पार ब्रह्म, लगै ना तत्ती वाओ। किते मालक चेते भी चाह जाए, तत्ती वाह दा बोला भी नहीं तुहानू छूएगा। द्रौपदी नूं दुशासन ने परी सभा च नग्न होने का हुक्म दिता है। सामने पांडव ने, गुरु ने, सारिया ने सिर नीवा कर दिता, असी तेरी कोई मदद नहीं कर सकते। द्रौपदी ने दोनों बाहां खड़ियां कीतियां। बस चित दे विच एक आया, जदों चित विच एक आ गया, उस समय कपड़ कोट उसारियां, सैकड़े कपड़े उसके तन ते आ गए। फुन द्रौपदी लाज रखी हर प्रभ जी, छीनत बस्तर दीन बहुसार। कोई उसकी पत नहीं ला सकिया, क्योंकि चित विच एक आ गया। शेख शादी ने एक दिन धन गुरु नानक साहब कहन लगे, किते ऐसी खेड बन जाए, तू बैठा परिवार विच बच्चियां विच होवे, चित तेरा मस्जिद विच ला जाए, तू बैठा हट्टी ते होवे, हाथ विच तेरे छाबा होवे, चित भी तेरे काबा होवे। ते यो जुगत धन गुरु ग्रंथ साहब ने सानू बख्शी है, बड़ा सरल रस्ता जे।
ਹਾਥ ਪਾਮ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਤੇ ਪੈਰਾਂ ਨਾਲ ਦਸਾਂ ਨੌਵਾਂ ਦੀ ਕਿਰਤ ਕਰ। ਪਰ ਧੰਦੇ ਵਿੱਚ ਨਾ ਉਲਝੀ, ਜੰਜਾਲ ਨਾ ਬਣ ਜਾਏ, ਬਸ ਚਿੱਤ ਦੇ ਵਿੱਚ ਉਸਦੀ ਯਾਦ ਬਣ ਜਾਏ। ਤੁਸੀਂ ਇੱਥੋਂ ਟਰੈਵਲ ਕਰ ਰਹੇ ਹੋ, ਕਿਸੇ ਨੇ ਦਫ਼ਤਰ ਜਾਣਾ, ਕਿਸੇ ਨੇ ਫੈਕਟਰੀ ਜਾਣਾ, ਕਿਸੇ ਨੇ ਆਪਣੇ ਕੰਮ 'ਤੇ ਜਾਣਾ, ਤੁਹਾਡੇ ਕੋਲ ਅੱਧਾ ਘੰਟਾ ਹੈ। ਬਸ ਰਸਤੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿਓ, ਮੂਲ ਮੰਤਰ ਛਪਈ ਸਾਹਿਬ ਜੋ ਬਾਣੀ ਕੰਠ ਹੈ ਪੜ੍ਹਨੀ ਸ਼ੁਰੂ ਕਰ ਦਿਓ, ਤੁਹਾਡਾ ਸਫਲਾ ਹੋ ਗਿਆ ਸਮਾਂ, ਕਿਉਂਕਿ ਚਿੱਤ ਵਿੱਚ ਆ ਗਿਆ। ਇਤਨੀ ਸਰਲ ਯੁਗਤ ਜੇ, ਇਤਨਾ ਸੌਖਾ ਰਸਤਾ ਹੈ, ਬਸ ਇਸਨੂੰ ਅਡੋਪਟ ਕਰਨਾ ਪਏਗਾ, ਇਸਨੂੰ ਧਾਰਨ ਕਰਨਾ ਪਏਗਾ। ਜਾਹੂੰ ਕਾਹੂੰ ਆਪਣੋ ਹੀ ਚਿਤੇ ਆਵੇ, ਜਿਹੜਾ ਆਪਣਾ ਅਤੇ ਪਿਆਰਾ ਹੋਏਗਾ ਨਾ, ਸਾਧ ਸੰਗਤ ਵਾਰ ਵਾਰ ਚੇਤੇ ਆਏਗਾ। ਅਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਲਿਖਦੇ ਨੇ, ਕਹਿੰਦੇ ਚੇਤੇ ਕਰਕੇ ਸੰਬੰਧ ਜੁੜਦੇ ਨੇ, ਭੁਲਾਉਣ ਕਰਕੇ ਸੰਬੰਧ ਟੁੱਟਦੇ ਹਨ। ਮਿੱਤਰ ਨੂੰ ਮਿੱਤਰ ਭੁੱਲ ਜਾਏ, ਸੰਬੰਧ ਟੁੱਟ ਜਾਣਗੇ। ਬੇਟਾ ਬਾਹਰ ਰਹਿੰਦਾ ਵਿਦੇਸ਼ ਵਿੱਚ, ਪਿਤਾ ਇੱਥੇ ਹੈ, ਕੋਈ ਫੋਨ 'ਤੇ ਗੱਲਬਾਤ ਨਹੀਂ, ਕੋਈ ਚਿੱਠੀ ਪੱਤਰ ਨਹੀਂ, ਲੰਬਾ ਸਮਾਂ ਹੋ ਗਿਆ, ਕੋਈ ਗੱਲਬਾਤ ਨਹੀਂ, ਸੰਬੰਧ ਟੁੱਟ ਗਏ। ਪਤੀ ਪਤਨੀ ਇੱਕੋ ਛਾਤੇ ਤਾਂ ਇਕੱਠੇ ਰਹਿ ਰਹੇ ਨੇ, ਵਿਚਾਰਾਂ ਵਿੱਚ ਤਕਰਾਰ ਪੈਦਾ ਹੋ ਗਿਆ, ਮਨ ਮੁਟਾਵ ਹੋ ਗਿਆ, ਰਿਸ਼ਤਿਆਂ ਵਿੱਚ ਤਰੇੜ ਪੈ ਗਈ ਹੈ, ਕਿਉਂਕਿ ਸੰਬੰਧ ਟੁੱਟ ਗਏ ਨੇ। ਆਪਣਾ ਵਾਰ ਵਾਰ ਚੇਤੇ ਆਏਗਾ। ਅਤੇ ਮੈਂ ਬੇਨਤੀ ਕਰਾਂ, ਚੇਤੇ ਦੀਆਂ ਤਰੰਗਾਂ ਬਹੁਤ ਦੂਰ ਤੱਕ ਚੱਲਦੀਆਂ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਾਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਂ ਹੈ ਬਾਰੰਬਾਰ ਗੁਰ ਹੇਤ ਹੈ। ਇੱਕ ਵਾਰ ਤੂੰ ਕਿਤੇ ਪਿਆਰ ਨਾਲ ਵਾਹਿਗੁਰੂ ਕਹਿ ਦੇ, ਗੁਰੂ ਤੇ ਤੂੰ ਸੈਂਕੜੇ ਵਾਰ ਜਪਾਏਗਾ, ਸੈਂਕੜੇ ਵਾਰ ਜਪਾਏਗਾ, ਕਿਉਂਕਿ ਯਾਦ ਦੀਆਂ ਤਰੰਗਾਂ ਬਹੁਤ ਦੂਰ ਤੱਕ ਚੱਲਦੀਆਂ। ਚਿੱਤਾ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਇੱਕ ਧਾਰਮਿਕ ਮੁਸਲਮਾਨ ਪੇਸ਼ਾਵਰ ਪੇਸ਼ਾਵਰ ਟੀਚਰ ਹੈ, ਉਹ ਜਦੋਂ ਵੀ ਕਲਾਸ ਰੂਮ ਜਾਂਦਾ ਬੱਚਿਆਂ ਨੂੰ ਇੱਕੋ ਗੱਲ ਕਹਿੰਦਾ, ਖੁਦਾ ਹਰ ਥਾਂ 'ਤੇ ਹੈ, ਵਿਆਪਕ ਹੈ। ਸੁਭਾਵਿਕ ਵਿਦਿਆਰਥੀਆਂ ਨੂੰ ਇਹ ਲੈਸਨ ਪੱਕ ਗਿਆ। ਹੁਣ ਅੱਜ ਜਦੋਂ ਅਧਿਆਪਕ ਕਲਾਸ ਰੂਮ 'ਚ ਆਇਆ, ਕਹਿਣ ਲੱਗਿਆ ਦੱਸੋ ਖੁਦਾ ਕਿੱਥੇ ਨਹੀਂ ਹੈ, ਬਿਲਕੁਲ ਕੁਐਸਚਨ ਗਲਤ ਸੀ। ਸਾਰੇ ਚੁੱਪ ਹੋ ਗਏ। ਇੱਕ ਬੱਚਾ ਖੜਾ ਹੋਇਆ, ਕਹਿਣ ਲੱਗਿਆ ਸਰ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਗਾ। ਅਤੇ ਅਧਿਆਪਕ ਕਹਿੰਦੇ ਮੈਂ ਤਾਂ ਕੁਐਸਚਨ ਹੀ ਗਲਤ ਪੁੱਟ ਕੀਤਾ, ਇਹ ਜਵਾਬ ਕੀ ਰਹੇਗਾ। ਤੁਸੀਂ ਹੈਰਾਨ ਹੋ ਗਏ, ਜੋ ਵਿਦਿਆਰਥੀ ਨੇ ਜਵਾਬ ਦਿੱਤਾ, ਅਧਿਆਪਕ ਦਾ ਸੀਸ ਝੁੱਕ ਗਿਆ ਵਿਦਿਆਰਥੀ ਦੇ ਚਰਨਾਂ 'ਤੇ। ਉਸਨੇ ਕੀ ਕਿਹਾ, ਖੁਦਾ ਤਾਂ ਹਰ ਥਾਂ 'ਤੇ ਵਿਆਪਕ ਹੈ, ਜੇ ਨਹੀਂ ਹੈ ਮਨੁੱਖ ਦੇ ਚਿੰਤਨ ਵਿੱਚੋਂ ਨਿਕਲ ਚੁੱਕੇ ਆ, ਸਿਮਰਤੀ ਵਿੱਚੋਂ ਨਿਕਲ ਚੁੱਕੇ ਆ, ਯਾਦ ਵਿੱਚੋਂ ਨਿਕਲ ਚੁੱਕੇ ਆ। ਸੰਸਾਰ ਨੂੰ ਚੇਤੇ ਕਰੋਗੇ, ਮਸਕੀਨ ਜੀ ਕਹਿੰਦੇ, ਤਾਕਤ ਜ਼ਾਇਆ ਹੋਏਗੀ, ਨਸ਼ਟ ਹੋਏਗੀ ਤੁਹਾਡੀ, ਕਿਉਂਕਿ ਸੰਸਾਰ ਬਾਹਰ ਮੁਖੀ ਹੈ। ਨਿਰੰਕਾਰ ਨੂੰ ਚੇਤੇ ਕਰੋਗੇ, ਨਿਰੰਕਾਰ ਅੰਤਰਮੁਖੀ ਹੈ, ਅਗੰਮੀ ਸ਼ਕਤੀਆਂ ਤੁਹਾਡੇ ਅੰਦਰ ਪੈਦਾ ਹੋਣੀਆਂ ਸ਼ੁਰੂ ਹੋ ਜਾਣਗੀਆਂ। ਚੇਤੇ ਅੰਦਰ ਇਤਨੀ ਵੱਡੀ ਤਾਕਤ ਹੈ। ਸਾਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ ਦਿੱਤਾ ਹੈ। ਰਾਜੇ ਨੇ ਸਾਡੇ ਸ਼ਹਿਰ 'ਚ ਆਉਣਾ ਹੋਵੇ ਨਾ, ਇੰਤਜ਼ਾਮ ਸਫਾਈਆਂ ਸ਼ੁਰੂ ਹੋ ਜਾਂਦੀਆਂ। ਜਿਸ ਨਾਮ ਰਿਦੈ ਸੋਈ ਵੜ ਰਾਜਾ ਆਖੋ ਵਾਹਿਗੁਰੂ। ਬਸ ਤੁਸੀਂ ਪੰਜਾਂ ਪਿਆਰਿਆਂ ਪਾਸੋਂ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਿਓ, ਨਿਗੋੜੇ ਨਹੀਂ ਰਹਿਣਾ। ਆ 2019 ਚੜ੍ਹ ਰਹੇ ਹੈ, ਇਸੇ ਪਾਵਨ ਸਥਾਨ 'ਤੇ ਹਰ ਐਤਵਾਰ ਅੰਮ੍ਰਿਤ ਸੰਚਾਰ ਹੁੰਦੇ ਹਨ। ਅਤੇ ਆਪਾਂ ਨੇ ਪਹਿਲਾਂ ਗੁਰੂ ਵਾਲੇ ਬਣਨਾ, ਦੀਖਿਆ ਪ੍ਰਾਪਤ ਕਰਨੀ ਹੈ। ਜਿਉਂ ਜਿਉਂ ਤੁਸੀਂ ਗੁਰਮੰਤਰ ਗੁਰਦੀਖਿਆ ਦੀ ਕਮਾਈ ਕਰਦੇ ਜਾਓਗੇ ਇੱਕ ਦਿਨ ਗੁਰਪ੍ਰਸਾਦ ਵਰਤੇਗਾ, ਜੀਵਨ ਬਦਲ ਜਾਏਗਾ, ਮੰਜ਼ਿਲ ਤੱਕ ਪਹੁੰਚ ਜਾਓਗੇ। ਜਿਉਂ ਜਿਉਂ ਨਾਮ ਜਪਦੇ ਜਾਓਗੇ, ਇੱਕ ਦਿਨ ਨਾਮ ਤੁਹਾਨੂੰ ਭਾਈ ਸਾਹਿਬ ਕਹਿੰਦੇ ਨਾਮੀ ਤੱਕ ਲੈ ਜਾਏਗਾ। ਐਸੋ ਹੀਰਾ ਨਿਰਮਲ ਨਾਮ ਜਾਸ ਜਪਤ ਪੂਰਨ ਸਭ ਕਾਮ, ਤੁਹਾਡੇ ਸਾਰੇ ਕਾਰਜ ਸੁੱਤੇ ਸਿੱਧ ਰਾਸ ਹੋ ਜਾਣੇ ਸ਼ੁਰੂ ਹੋ ਜਾਣੇ, ਇੰਤਜ਼ਾਮ ਹੋਣਗੇ, ਪਰ ਜਪਣਾ ਪਏਗਾ। ਆਖੋ ਵਾਹਿਗੁਰੂ, ਵਾਹਿਗੁਰੂ ਜਪਣਾ ਪਏਗਾ। ਜਿਨ੍ਹਾਂ ਨੂੰ ਨਾਮ ਜਪਦਿਆਂ ਨਾਮੀ ਪ੍ਰਾਪਤ ਹੋਇਆ, ਫਿਰ ਉਹ ਕੀ ਬੋਲਦੇ ਨੇ, ਨਾਮ ਹੀ ਪਤ ਹੈ, ਨਾਮ ਹੀ ਗਹਿਣਾ ਹੈ, ਨਾਮ ਹੀ ਸਾਡੀ ਪੂੰਜੀ ਹੈ, ਨਾਮ ਹੀ ਮਾਤਾ, ਨਾਮ ਹੀ ਪਿਤਾ,
ਨਾਮ ਹੀ ਸਖਾ ਤੇ ਮਿੱਤਰ ਹੈ। ਹਰ ਨਾਮ ਪਿਤਾ, ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹੋਣਾ। ਹਰ ਨਾਮ ਪਿਤਾ, ਹਰ ਨਾਮ ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਪਿਤਾ, ਹਰ ਨਾਮ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਪਿਤਾ, ਹਰ ਨਾਮ ਪਿਤਾ, ਹਰ ਨਾਮ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਪਿਤਾ, ਹਰ ਨਾਮ ਮਾਤਾ, ਹਰ ਨਾਮ ਸਖਾਈ ਸਖਾਈ ਮਿੱਤਰ ਹਮਾਰਾ। ਹਰ ਨਾਮ ਸਖਾਈ ਮਿੱਤਰ ਹਮਾਰਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਸਖਾਈ ਮਿੱਤਰ ਜਿਨਕੇ ਹਰ ਨਾਮ ਵਸਿਆ ਸਰੀਰ ਦੇ, ਹਰ ਨਾਮ ਤਿਨ ਕੋ ਰੱਖਣ ਭਾਰਾ। ਹਰ ਨਾਮ ਪਿਤਾ, ਹਰ ਨਾਮ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਪਿਤਾ, ਹਰ ਨਾਮ ਮਾਤਾ, ਹਰ ਨਾਮ ਸਖਾਈ ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਸਖਾਈ, ਹਰ ਨਾਮ ਪਿਤਾ, ਹਰ ਨਾਮ ਵਾਹਿਗੁਰੂ।
ਹਰ ਨਾਮ ਪਿਤਾ ਹਰ ਨਾਮ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮ ਪਿਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਜਪੋ ਹਰ ਨਾਮ ਪਿਤਾ ਹਰ ਨਾਮ ਮਾਰਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮ ਸਖਾਈ ਮਿੱਤਰ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮ ਸਖਾਈ ਮਿੱਤਰ ਨਾਵੇਂ ਨਾਲ ਗੱਲਾਂ ਹਰ ਨਾਵੇਂ ਨਾਲ ਮਸਲਤ ਹਰ ਨਾਮ ਹਮਾਰੀ ਕਰਦਾ ਨਿਤ ਸਾਰਾ ਹਰ ਨਾਮ ਹਮਾਰੀ ਸੰਗਤ ਅਕ ਪਿਆਰੀ ਹਰ ਨਾਮ ਕੁਲ ਹਰ ਨਾਮ ਪਰਵਾਰਾ ਹਰ ਨਾਮ ਕੁਲ ਹਰ ਨਾਮ ਪਰਵਾਰਾ ਹਰ ਨਾਮ ਕੁਲ ਹਰ ਨਾਮ ਹਰ ਨਾਮ ਪਿਤਾ ਹਰ ਨਾਮ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮ ਪਿਤਾ ਹਰ ਨਾਮ ਹਰ ਨਾਮ ਪਿਤਾ ਹਰ ਨਾਮ ਮਾਤਾ ਹਰ ਨਾਮ ਸਖਾਈ ਮਿੱਤਰ ਹਮਾਰਾ ਹਰ ਨਾਮ ਜਨ ਨਾਨਕ ਕੋ ਹਰ ਨਾਮ ਹਰ ਗੁਰ ਦੀਆ ਹਰ ਹਲਤ ਪਲਤ ਸਦਾ
सारा हर हलत पलत सदा करे निस्तारा हर हलत पलत सदा करे ਤੁਸੀਂ ਪਿਆਰ ਨਾਲ ਵਿਸ਼ਵਾਸ ਨਾਲ ਜਪਣਾ ਸ਼ੁਰੂ ਕਰ ਦਿਓ ਤੁਹਾਡੇ ਸਾਰੇ ਕੰਮ ਰਾਸ ਹੋਣਗੇ। ਭਗਤ ਬੇਣੀ ਜੀ ਨੇ ਵਿਸ਼ਵਾਸ ਰੱਖ ਕੇ ਜਪਿਆ ਤੇ ਪਰਮੇਸ਼ਰ ਨੇ ਆਪ ਉਸ ਤੇ ਕਾਰਜ ਕੀਤੇ। ਭਗਤ ਨਾਮਦੇਵ ਦੀ ਛੱਪੜੀ ਰਾਤੋ ਰਾਤ ਤਿਆਰ ਹੋ ਗਈ ਸੀ। ਭਗਤ ਧੰਨੇ ਜੀ ਦੇ ਆਪ ਪਰਮਾਤਮਾ ਨੇ ਸਰਗੁਣ ਰੂਪ ਆ ਕੇ ਕਾਰਜ ਰਾਸ ਕੀਤੇ। ਬਸ ਜਪਣ ਦੀ ਲੋੜ ਹੈ ਵਿਸ਼ਵਾਸ ਦੀ। 2018 ਅੱਜ ਸਮਾਪਤ ਹੋ ਰਿਹਾ, 2019 ਆਰੰਭ ਹੋਣਾ ਹੈ ਅਤੇ ਅਸੀਂ ਜਿੱਥੇ ਪਿਛਲੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਉੱਥੇ ਆਉਣ ਵਾਲੇ ਸਮੇਂ ਲਈ ਬੇਨਤੀ ਕਰਨੀ ਹੈ। 2019 'ਚ 12 ਨਵੰਬਰ ਨੂੰ ਧੰਨ ਗੁਰੂ ਨਾਨਕ ਸਾਹਿਬ ਦਾ 550ਵਾਂ ਪ੍ਰਕਾਸ਼ ਪੁਰਬ ਆ ਰਿਹਾ ਇਸੇ ਸਾਲ ਵਿੱਚ, ਅਤੇ ਗੁਰੂ ਨਾਨਕ ਦੀ ਜੋਤ ਕਿੱਥੇ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਅਤੇ ਯਤਨ ਕਰਨਾ ਜਿੱਥੇ ਜਿੱਥੇ ਵੀ ਆਵਾਜ਼ ਆ ਰਹੀ ਹੈ, 550 ਸਾਲ ਗੁਰੂ ਨਾਨਕ ਜੋਤ ਗੁਰਬਾਣੀ ਦੇ ਨਾਲ ਆਖੋ ਵਾਹਿਗੁਰੂ, ਇੱਕ ਇੱਕ ਸਹਿਜ ਪਾਠ, ਜਿਤਨੇ ਪਰਿਵਾਰ ਦੇ ਜੀਵ ਨੇ ਸਾਰੇ ਚਰਨੀ ਲੱਗੋ, ਘਰਾਂ 'ਚ ਆਰੰਭ ਕਰੀਏ, 5 ਅੰਗ ਰੋਜ਼ਾਨਾ ਕਰੋ। 12 ਨਵੰਬਰ 2019 ਤੋਂ ਪਹਿਲਾਂ ਇੱਕ ਇੱਕ ਸਹਿਜ ਪਾਠ ਆਪ ਕਰੋ ਅਤੇ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਦਿਆਂ, ਤੁਹਾਡੇ ਨੇਤਰਾਂ 'ਚ ਗੁਰੂ ਦਾ ਨਿਵਾਸ ਹੋਏਗਾ, ਤੁਹਾਡੀ ਜ਼ਬਾਨ 'ਤੇ ਗੁਰੂ ਦਾ ਵਾਸਾ ਹੋਏਗਾ, ਤੁਹਾਡੇ ਕੰਨਾਂ 'ਚ ਗੁਰੂ ਆ ਕੇ ਵਸ ਜਾਏਗਾ ਜਦੋਂ ਖੁਦ ਦਰਸ਼ਨ ਕਰੋਗੇ। 550 ਸਾਲ ਗੁਰੂ ਨਾਨਕ ਜੋਤ ਸਿਮਰਨ ਦੇ ਨਾਲ, ਅਤੇ ਯਤਨ ਕਰੀਏ ਸਾਰਾ ਸਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਘੱਟੋ ਘੱਟ 15 ਮਿੰਟ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੋ। ਉਸ ਤੋਂ ਬਾਅਦ 5 ਬਾਣੀਆਂ ਦਾ ਨਿਤਨ ਹੈ, ਹਰ ਸਿਮਰਨ ਮੈਂ ਆਪ ਨਿਰੰਕਾਰ ਹਾਂ। ਜੇ ਕੋਈ ਵੀ ਵੀਰ ਜਾਂ ਭੈਣ ਅੱਜ ਨਿਗੁਰਾ ਬੈਠਾ, 2019 ਆਰੰਭ ਹੋ ਰਿਹਾ, ਅਸੀਂ ਅਰਦਾਸ ਕਰਕੇ ਜਾਣੀ ਹੈ, ਹੁਣ ਅਸੀਂ ਗੁਰੂ ਵਾਲੇ ਬਣਨਾ, ਨਿਗੁਰੇ ਨਹੀਂ ਰਹਿਣਾ। ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਕਿਸੇ ਨੇ ਅੱਜ ਤੋਂ ਬਾਅਦ ਰੋਮਾਂ ਦੀ ਬੇਦਬੀ ਨਹੀਂ ਕਰਨੀ, ਸਭ ਸੂਤ ਰਹਿਣਾ। ਜੋ ਪਰਮਾਤਮਾ ਨੇ ਸਾਨੂੰ ਦਾਤ ਬਖਸ਼ੀ ਹੈ ਉਸਦੀ ਅਮਾਨਤ ਸਮਝ ਕੇ ਵਾਪਸ ਕਰਨੀ ਹੈ, ਨਸ਼ਿਆਂ ਦਾ ਤਿਆਗ ਕਰਨਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਜਦੋਂ ਜੀਵਨ 'ਚ ਅਪਣਾਓਗੇ ਫਿਰ ਖੁਸ਼ੀਆਂ, ਖੇੜੇ, ਆਨੰਦ, ਮੰਗਲਾਚਾਰ ਤੁਹਾਡੇ ਜੀਵਨ 'ਚ ਆਪਣੇ ਆਪ ਪ੍ਰਗਟ ਹੋਣਗੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਰਦਾਸ ਰਿਣੀ ਹੈ, ਬਹੁਤ ਹੀ ਸਨਮਾਨਯੋਗ ਸਰਦਾਰ ਅਮਰਜੀਤ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਪਿੰਕੀ ਵੀ ਜੀ ਕਹਿੰਦੇ ਨੇ, ਬੇਟਾ ਪਹੁਲ ਸਿੰਘ,
ਜੋ ਇਸ ਸਥਾਨ 'ਤੇ ਬਹੁਤ ਹੀ ਸੇਵਾਵਾਂ ਨਿਭਾ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਹੋਰ ਜ਼ਿਆਦਾ ਚੜ੍ਹਦੀ ਕਲਾ ਵਿੱਚ ਸੇਵਾਵਾਂ ਨਿਭਾਉਂਦੇ ਰਹਿਣ। ਕੋਟਾਨ ਕੋਟਾਨ ਸ਼ੁਕਰਾਨਾ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੋਲਡੀ ਵੀਰ ਬਹੁਤ ਹੀ ਪਿਆਰ ਨਾਲ ਸੇਵਾਵਾਂ ਨਿਭਾਉਂਦੇ ਨੇ ਸਟੇਜ ਦੀਆਂ। ਸਤਿਗੁਰੂ ਕਿਰਪਾ ਕਰਨ, ਸਮੂਹ ਸੰਗਤ ਦਾ ਦਾਸ ਰਿਣੀ ਹੈ। ਹੋਈਆਂ ਭੁੱਲਾਂ ਦੀ ਖਿਮਾ ਆਸੀਸ ਬਖਸ਼ੋ ਜੀ। ਆਓ ਅਗਲਾ ਪ੍ਰੋਗਰਾਮ ਪਿਆਰ ਨਾਲ ਸਰਵਣ ਕਰਨਾ ਜੀ। ਦਾਸਿਆਂ ਨੂੰ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।